ਘਰੋਂ ਤਾਂ ਕਹਿ ਕੇ ਸ਼ਾਪਿੰਗ ਕਰਨੀ ਨਹੀਂ। ਚਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ ਜਣੇ? ਤੇ ਕੀ ਬੋਲ ਗਏ ਜੀ, ਲਾਕਡਾਊਨ ਚੋਂ ਜਿਹੜੀ ਥੋੜੀ ਜਿਹੀ ਰਾਹਤ ਮਿਲੀ ਹੈ ਤੇ ਦਵਾਈ ਲੈਣ ਚੱਲੇ ਸੀ। ਸੋ ਸੋਚਿਆ ਵੀ ਦਵਾਈ ਵੀ ਲੈ ਆਵਾਂਗੇ। ਤੇ ਹਰਪ ਦਿਨ ਤਾਂ ਯਕੀਨ ਹੀ ਨਹੀਂ ਆਉਂਦਾ ਸੀ ਅੱਜ, ਹੈ ਨਾ। ਹਰਪ ਨੂੰ ਤਾਂ ਯਕੀਨ ਹੀ ਨਹੀਂ ਆਉਂਦਾ ਸੀ ਵੀ ਅਸੀਂ ਸ਼ਹਿਰ ਜਾਂਦੇ ਹਾਂ। ਹਰਪ ਨੂੰ ਜਦੋਂ ਮੈਂ ਸੁਬਾਹ ਕਿਹਾ ਵੀ ਹਰਪ ਅੱਜ ਆਪਾਂ ਸ਼ਹਿਰ ਜਾਂਦੇ ਹਾਂ ਪੁੱਤ, ਦਵਾਈ ਲੈ ਕੇ ਆਉਣਾ ਮੰਮਾ ਦੀ, ਤੇ ਵੀ ਨਾਲੇ ਆਪਾਂ ਵੀ ਥੋੜੇ ਹਰਪ ਨੂੰ 1-2 ਸੂਟ ਦਵਾਉਣੇ ਸੀ, ਵੀ ਮਤਲਬ ਪਤਾ ਚੱਲਿਆ ਵੀ ਸ਼ਹਿਰ ਚਲੋ ਜਾਂਦੇ ਆ ਨਾ, ਜੈਂਟਸ ਤਾਂ ਜਾਂਦੇ ਰਹਿੰਦੇ ਆ ਥੋੜਾ ਬਹੁਤਾ ਕੰਮ ਚਲੋ ਘਰ ਦੇ, ਹਨਾ, ਫੈਮਿਲੀ ਮੈਂਬਰ। ਤੇ ਤਾਂ ਕਰਕੇ ਕਹਿੰਦੇ ਵੀ ਥੋੜੀ ਜਿਹੀ ਰਾਹਤ ਹੈ ਜਿਹੜੀ ਮਿਲੀ ਆ, ਸ਼ਾਪਸ ਵਗੈਰਾ ਵੀ ਖੁੱਲਣ ਲੱਗ ਗਈਆਂ। ਤੇ ਇਸ ਕਰਕੇ ਜਿਹੜਾ ਹਰਪ ਨੂੰ ਕਿਹਾ ਵੀ ਚਲੋ ਤੈਨੂੰ ਵੀ ਕੱਪੜੇ ਦਵਾ ਕੇ ਲਿਆਉਣੇ ਆ। ਹਰਪ ਦੇ ਵਿਚਾਰੇ ਦੇ ਕੱਪੜੇ ਹੈ ਨਹੀਂ ਸੀ ਬਿਲਕੁਲ ਵੀ, ਕਿਉਂਕਿ ਬੱਚਿਆਂ ਤੁਹਾਨੂੰ ਪਤਾ ਜੀ ਗਰੋਥ ਹੁੰਦੀ ਰਹਿੰਦੀ ਹੈ ਸਮੇਂ ਦੇ ਨਾਲ, ਤੇ ਬੱਚਿਆਂ ਦੇ ਜਿਹੜੇ ਕੱਪੜੇ ਛੋਟੇ ਹੀ ਹੁੰਦੇ ਜਾਂਦੇ ਆ। ਤੇ ਹਰਪ ਕੋਲੇ ਪੈਂਟ ਪਈ ਸੀ ਤੇ ਉਹ ਮਤਲਬ ਹੁਣ ਕਹਿੰਦਾ ਮੈਨੂੰ ਗਰਮੀ ਲੱਗਦੀ, ਤੇ ਇਹਨੂੰ ਵੀ ਕੱਪੜੇ ਦਵਾਉਣੇ, ਸੈਂਡਲ ਦਵਾਉਣੇ ਸੀ। ਚਲ ਦੇਖਦੇ ਆ ਜਾ ਕੇ, ਚਲੋ ਜੀ ਵੀ ਦੁਕਾਨਾਂ ਕਿਹੜੀਆਂ ਕਿਹੜੀਆਂ ਖੁੱਲੀਆਂ। ਤੇ ਚਲੋ ਜਾਂਦੇ ਆ ਸ਼ਹਿਰ ਤੇ ਤੁਹਾਨੂੰ ਵੀ ਦਿਖਾਉਣੇ ਆ। ਦੇਖੋ ਤੁਸੀਂ ਵੀ ਸਾਡੇ ਜਿਹੜਾ ਪਿੰਡ ਦਾ ਨਜ਼ਾਰਾ ਕਿੰਨੇ ਦਿਨਾਂ ਬਾਅਦ ਦੇਖਦੇ ਹੋ, ਵੀ ਸ਼ਹਿਰ ਜਾਂਦੇ ਆਪਾਂ ਤੁਹਾਨੂੰ ਵੀ ਨਾਲ ਨਾਲ ਇੰਜੋਏ ਕਰਾਉਣੇ ਆ। ਉਸ ਤੋਂ ਬਾਅਦ ਮੇਰੀ ਮੈਡੀਸਨ ਲਵਾਂਗੇ। ਤੇ ਹਰਪ ਮੇਰੀ ਫਾਈਲ ਰੱਖਤੀ ਸੀ ਵਿੱਚ ਪਿਛਲੀ ਸੀਟ ਤੇ, ਦਿਖਾਈ ਮੰਮਾ ਨੂੰ ਪਈ ਹੈ? ਹਾਂ ਠੀਕ ਹੈ, ਪਿੱਛੇ ਪਈ ਰਹਿੰਦੇ ਇੱਥੇ। ਤੇ ਗਰਮੀ ਬਹੁਤ ਹੈ ਜੀ ਵੈਸੇ। ਚਲੋ ਲਾਕਡਾਊਨ ਤੋਂ ਥੋੜੀ ਬਹੁਤੀ ਰਾਹਤ ਤਾਂ ਮਿਲੀ ਹੈ। ਚਲੋ ਜਿਹੜੀਆਂ ਚੀਜ਼ਾਂ ਬਿਨਾਂ ਨਹੀਂ ਸਰਦਾ ਬੰਦੇ ਨੂੰ, ਹਨਾ, ਵੀ ਆਪਣੀ ਰੋਜ਼ਮਰਾ ਦੀ ਜ਼ਿੰਦਗੀ 'ਚ ਵੀ ਦੁੱਖ ਸੁੱਖ ਵੀ ਸਭ ਦੀ ਲਾਈਫ ਚੱਲਦਾ ਰਹਿੰਦਾ। ਕੱਪੜੇ ਲੀੜੇ ਦੀਆਂ ਸ਼ਾਪਸ, ਕਿਉਂਕਿ ਸੀਜ਼ਨ ਚੇਂਜ ਹੋ ਗਿਆ ਜੀ, ਕੱਪੜੇ ਲੀੜੇ ਵੀ ਜ਼ਰੂਰੀ ਆ। ਚਲੋ ਚੱਲਦੇ ਆ ਬਾਜ਼ਾਰ 'ਚ, ਦੇਖਦੇ ਆ ਕੋਈ ਦੁਕਾਨ ਕੱਪੜਿਆਂ ਵਾਲੀ ਮੇਰੇ ਵਾਸਤੇ ਵੀ ਮਿਲਣਗੇ ਤੇ ਹਰਪ ਦੇ ਵੀ। ਤੇ ਆਪਾਂ ਬਾਜ਼ਾਰ 'ਚ ਚੱਲਦੇ ਆ, ਉੱਥੋਂ ਜਾ ਕੇ ਲਵਾਂਗੇ। ਸੋ ਹਰਪ ਦੇ ਪਾਪਾ ਨੂੰ ਆ ਜਾਂਦੇ ਹੋ। ਮੈਂ ਕੱਪੜੇ ਲੈਤੇ ਜੀ, ਜ਼ਰੂਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਦੀ ਕੋਸ਼ਿਸ਼ ਕਰੂੰਗੀ। ਮੈਂ ਕਾਟਨ ਦੇ ਸੂਟ ਆ ਜਿਹੜੇ ਲੈਣੇ ਆ। ਤੇ ਬਾਕੀ ਤੁਸੀਂ ਐ ਨਾ ਕਿਉਂ ਮੈਂ ਇੰਨਾ ਹੌਲੀ ਜਿਹੀ ਬੋਲੀ ਜਾਂਦੀ ਹਾਂ, ਕਿਉਂਕਿ ਜ਼ਿਆਦਾ ਉੱਚੀ ਬੋਲਦੀ ਹਾਂ ਥੋੜਾ ਹੈਡੇਕ ਹੋਣ ਲੱਗ ਜਾਂਦਾ। ਆਪਾਂ ਵਧੀਆ ਵੀਡੀਓ ਬਣਾਇਆ ਕਰਾਂਗੇ, ਇੱਕ ਵਾਰੀ ਸਿਹਤ ਠੀਕ ਹੋ ਜੇ, ਕਿਉਂਕਿ ਜਿੰਨਾ ਚਿਰ ਆਪਣੀ ਸਿਹਤ ਨਹੀਂ ਠੀਕ ਹੁੰਦੀ। ਵੈਸੇ ਅੱਜ ਥੋੜਾ ਜਿਹਾ ਫਰਕ ਹੈ ਜੇ, ਪਰ ਮੈਂ ਫਿਰ ਸੋਚਿਆ ਵੀ ਚੰਗੀ ਤਰ੍ਹਾਂ ਮੈਂ ਠੀਕ ਹੋ ਜਾ। ਤੇ ਵੀ ਆਏ ਆ ਫਿਰ, ਹਨਾ, ਜ਼ਿਆਦਾ ਵੀ ਜਦੋਂ ਸਿਹਤ ਖਰਾਬ ਹੋ ਜਾਂਦੀ ਹੈ ਫਿਰ ਕੋਈ ਕੰਮ ਧੰਦਾ ਨਹੀਂ ਹੁੰਦਾ। ਤੇ ਮੈਨੂੰ ਇੱਕ ਆਏ ਆ ਵੀ ਮੈਂ ਜੋਬ ਦੇ ਤੌਰ ਤੇ ਨਹੀਂ ਆਪਦੀਆਂ ਵੀਡੀਓਜ਼ ਨੂੰ ਲੈਂਦੀ। ਮੈਂ ਮਤਲਬ ਮੇਰਾ ਦਿਲ ਲੱਗਿਆ ਰਹਿੰਦਾ ਜਦੋਂ ਮੈਂ ਰੋਜ਼ ਵੀਡੀਓ ਪਾਉਣੀ ਹੈ ਤੇ ਉਸ ਵੀਡੀਓ ਤੇ ਤੁਹਾਡੇ ਕਮੈਂਟ ਆਉਂਦੇ, ਫਿਰ ਮੈਨੂੰ ਵਧੀਆ ਲੱਗਦਾ। ਸੋ ਮੈਂ ਵੀਡੀਓਜ਼ ਪਾਉਣੀਆਂ ਹੁੰਦੀਆਂ ਬਣਾ ਕੇ, ਤੇ ਮੈਨੂੰ ਵਧੀਆ ਲੱਗਦਾ ਵੀਡੀਓਜ਼ ਰੋਜ਼ ਪਾਉਣੀਆਂ। ਤੇ ਮੈਨੂੰ ਖੁਸ਼ੀ ਜਿਹੀ ਮਿਲਦੀ ਹੈ ਵੀਡੀਓ ਬਣਾ ਕੇ ਤੇ ਅਪਲੋਡ ਕਰਕੇ, ਤੇ ਵਧੀਆ ਤੁਹਾਡੇ ਲਈ ਬਲੌਗ ਬਣਾ ਕੇ। ਤੇ ਬਾਕੀ ਦੇਖਦੇ ਹਾਂ, ਚਲੋ ਮਾਰਕੀਟ ਚੱਲਦੇ ਹਾਂ, ਫਿਰ ਕਰਦੇ ਹਾਂ ਬਲੌਗ ਤੁਹਾਡੇ ਨਾਲ ਸ਼ੇਅਰ ਹੈ ਜਿਹੜਾ ਵੀਡੀਓ। ਫਿਰ ਇੱਧਰ ਦੇਖ, ਸ਼ਾਪਿੰਗ ਕਰ ਲਈ ਤੂੰ? ਸਾਰਿਆਂ ਨੂੰ ਦੱਸ ਪਹਿਲਾਂ, ਸ਼ਾਪਿੰਗ ਕਰ ਲਈ? ਸ਼ਾਪਿੰਗ ਕਰ ਲਈ? ਕਿੰਨੀ ਸ਼ਾਪਿੰਗ ਕੀਤੀ ਆ? ਵਾਲੀ। ਤੇ ਹੁਣ ਪਾਪਾ ਸ਼ਾਪਿੰਗ ਕਰੀ ਜਾਂਦਾ ਹੈਨਾ? ਹਰਪ ਦੇ ਕੱਪੜੇ ਗੱਡੀ 'ਚ ਰੱਖ ਜਾਂਦੇ ਹੈ ਨਾ, ਕਿੰਨੇ ਕੱਪੜੇ ਤੇ ਹਰਪ ਨੇ ਵਾਲੇ। ਤੇ ਉਧਰ ਪਾਪੇ ਦੇ ਚੱਪਲਾਂ ਲਈ ਜਾਂਦਾ ਹੈ ਨਾ। ਨਹੀਂ ਯਾਰ ਵੀਰੇ, ਆਹ ਚੀਜ਼ ਤੁਸੀਂ ਮੈਨੂੰ ਨੰਬਰ ਵੱਡਾ ਦੇ ਦਿਓ ਯਾਰ, ਹੁਣ ਮੇਰੇ ਤੁਸੀਂ ਕੀੜੇ ਨਾਲ ਪਾਓ। ਹੁਣ ਵਿਚਾਰੇ ਜਦੋਂ ਹੈ ਹੀ ਨਹੀਂ ਨੰਬਰ ਵੱਡਾ, ਹੈ ਨਾ ਵੀਰੇ? ਹੈ ਕੱਲ ਦੇ ਦੂੰਗਾ, ਕੱਲ ਕਿੰਨੇ ਵਜੇ ਮੈਂ ਬੋਲੋ? ਸਵੇਰੇ ਆ ਜਾਓ 12 ਨੰਬਰ ਦੇ ਦਿਓ, ਤੁਹਾਨੂੰ ਮੈਂ ਕਾਲ ਕਰ ਲੂੰਗਾ। ਹੈਗਾ ਕਾਰਡ ਚਾਰਜ? ਨੋਟ ਕਰਦੇ ਆ ਨਾਲੇ ਰਜਿਸਟਰ ਕੇ। ਉਹ ਚੱਪਲ ਪਸੰਦ ਆ ਗਈ? ਹਾਂ ਚੱਕਿਓ। ਇਹ ਨੰਬਰ ਛੋਟਾ ਇਹਦਾ। ਨੰਬਰ ਛੋਟਾ? ਸੋਹਣੀ ਆ? ਸੋਹਣੀ ਤਾਂ ਹੋਣੀ ਆ, ਪੈਸੇ ਵੀ ਦੇਖੋ ਕਿ ਨਹੀਂ ਬਾਈ। ਆਲੂ ਨੰਬਰ ਮੇਰਾ ਹੀ। ਠੀਕ ਹੈ ਬਾਈ, ਤੁਹਾਡਾ ਨੰਬਰ ਬੋਲ ਦਿਓ। ਇਨਵੈਸਟ ਤਾਂ ਕਰਨਾ ਹੀ ਪੈਂਦਾ ਚੀਜ਼ ਤੇ, ਹਨਾ।
ਚੱਕਰ ਹੈ ਬਾਈ ਯਾਰ, ਹੁਣ ਉਹ ਚੱਪਲ ਜਾਂਦੀ ਹੈ ਇਹਦੇ ਸਾਹਮਣੇ ਹੁਣ ਉਹ ਚੱਪਲ ਸੋਹਣੀ ਲੱਗਦੀ ਆ। ਮੈਂ ਮੰਨ ਲਓ ਵੀ ਤੁਹਾਡੇ ਕਹਿਣ ਤੇ ਮੈਂ ਚੱਪਲ ਨਹੀਂ ਲੈ ਕੇ ਜਾਂਦਾ ਇਸ ਟਾਈਮ। ਮੈਂ ਬ੍ਰਦਰ 99% ਦੇ ਕੋਲ ਨਾਲ ਬਤਾ। ਠੀਕ ਹੈ ਕਰ ਦੋ ਥੋੜੀ ਯਾਰ, ਜੇ ਤਾਂ ਹੁਣ ਮਿਲਦੀ ਹੈ ਤਾਂ ਬਾਲੀ ਚੰਗੀ ਗੱਲ। ਕੌਣ ਨਹੀਂ ਮਿਲਣੀ ਹੈ ਜ਼ਰੂਰ ਕਰ ਲਓ। ਚਲੋ ਤੁਸੀਂ ਮਾੜਾ ਪੁੱਛ ਦਿਓ। ਬਸ ਠੀਕ ਆ, ਫਾਈਨਲ ਉਹੀ ਆ। ਹਾਂ ਘਰੋਂ ਤਾਂ ਕਹਿ ਕੇ ਸ਼ਾਪਿੰਗ ਕਰਨੀ ਨਹੀਂ। ਤੇ ਲਓ ਜੀ, ਬਾਜ਼ਾਰ ਚੋਂ ਜਿਹੜੀ ਸ਼ਾਪਿੰਗ ਵੀ ਕਰ ਲਈ ਹੈ। ਸੋ ਉੱਥੇ ਮੈਂ ਵੀਡੀਓ ਤਾਂ ਬਣਾਉਣੀ ਸੀ ਬਾਜ਼ਾਰ ਦੇ ਵਿੱਚ, ਪਰ ਗਰਮੀ ਇੰਨੀ ਸੀ, ਸਾਨੂੰ ਗੱਡੀ ਜਿਹੜੀ ਪਾਰਕਿੰਗ 'ਚ ਲਾ ਕੇ ਤੇ ਬਾਜ਼ਾਰ ਜਿਹੜਾ ਤੁਰ ਕੇ ਜਾਣਾ ਪਿਆ। ਤੇ ਮਤਲਬ ਗਰਮੀ 'ਚ ਜੀ ਨਹੀਂ ਕੀਤਾ ਉੱਥੇ ਕੈਮਰਾ ਕੱਢ ਕੇ ਵੀਡੀਓ ਬਣਾਉਣ ਨੂੰ, ਤੇ ਪਰ ਮੈਂ ਬਣਾਉਣੀ ਸੀ। ਬਾਕੀ ਮੈਨੂੰ ਆਇਆ ਸੀਗਾ ਵੀ ਫਟਾਫਟ ਮੈਂ ਸਮਾਨ ਲੈ ਲਾਂ। ਤੇ ਇੱਧਰ ਹਰਪ ਦੇ ਪਾਪਾ ਵੀ ਆ ਗਏ। ਹਰਪ ਵਾਸਤੇ ਲੈ ਕੇ ਆਇਆ ਖਾਣ ਵਾਸਤੇ ਮਤਲਬ ਪੇਸਟਰੀਜ਼ ਤੇ ਕਰੀਮ ਰੋਲ। ਕੀ ਲੈ ਕੇ ਆਏ ਹੋ? ਕਰੀਮ ਰੋਲ ਹੈ ਨਹੀਂ। ਕਰੀਮ ਰੋਲ ਹੈ ਨਹੀਂ, ਪੇਸਟਰੀਜ਼ ਤੇ ਪੈਟੀਜ਼ ਤੇ ਲੈ ਜੀ ਖਾਣ ਨੂੰ। ਸੋ ਭੁੱਖ ਬਹੁਤ ਲੱਗੀ ਸੀ ਤੇ ਹੁਣ ਆਪਾਂ ਘਰੇ ਚੱਲਦੇ ਹਾਂ, ਕਿਉਂਕਿ ਕਾਫੀ ਟਾਈਮ ਹੋ ਗਿਆ ਬਾਜ਼ਾਰ ਦੇ ਵਿੱਚ। ਬਾਕੀ ਇੱਕ ਦੋ ਇਹਨਾਂ ਨੇ ਕੱਪੜੇ ਟਰਾਈ ਕਰਨੇ ਸੀ, ਦੇਖਣੇ ਸੀ, ਇਹਨਾਂ ਦੇ ਪਸੰਦ ਨਹੀਂ ਆਏ ਵੀ ਜਿਹੇ ਜਿਨ੍ਹਾਂ ਨੇ ਲੈਣੇ ਸੀਗੇ ਉਹ ਹਜੇ ਆਏ ਨਹੀਂ ਸੀ ਸ਼ਾਪ ਤੇ ਬਾਕੀ ਹਰਫ ਨੇ ਲੈ ਲਏ ਹਨਾ। ਹਰਫ ਘਰੇ ਜਾ ਕੇ ਕਹਿੰਦਾ ਤੁਹਾਨੂੰ ਦਿਖਾਵਾਂਗੇ ਅਸੀਂ ਕੀ ਕੀ ਸਮਾਨ ਲੈਤਾ ਹੈ ਨਾ। ਹਰਪ ਉਹ ਪਾਪਾ ਹੋਰ ਕਿਹੜਾ ਫਰੂਟ ਲਈ ਜਾਂਦਾ, ਤਰਬੂਜ ਲੈ ਲੈ ਹਨਾ। ਹਰਪ ਤੈਨੂੰ ਚੀਜ਼ੀ ਬੜਾ ਗਿਆ ਅੰਕਲ। ਲਓ ਜੀ, ਹੁਣ ਅਸੀਂ ਦੁਕਾਨ ਤੋਂ ਫਰੂਟ ਲੈਣੇ ਸੀਗੇ। ਇੱਕ ਮਿੰਟ ਪੁੱਤ, ਇੱਕ ਮਿੰਟ। ਹਾਂ ਇੱਕ ਮਿੰਟ, ਪਾਪੇ ਨੂੰ ਸਭ ਉਹ ਕਰਾ ਲੈਂਦੇ ਫਰੂਟ। ਤੇ ਸ਼ਾਪ ਤੋਂ ਲੈਣੇ ਹੁੰਦੇ ਜੀ ਅਸੀਂ ਫਰੂਟ, ਇਹਨਾਂ ਦੇ ਫਰੈਂਡ ਹੀ ਆ। ਤੇ ਉਹ ਮਤਲਬ ਕਿ ਵੀ ਹੁਣ ਫਰੂਟ ਇਸ ਤਰ੍ਹਾਂ ਜਿਹੜੇ ਸੇਲ ਕਰਦੇ ਹੁੰਦੇ ਆ। ਸੋ ਅਸੀਂ ਫੋਨ ਕਰ ਲਿਆ, ਕਹਿੰਦੇ ਅਸੀਂ ਇੱਥੇ ਆ। ਤੇ ਹੁਣ ਅਸੀਂ ਫਰੂਟ ਲੈਂਦੇ ਸੀ। ਹਰਪ ਦੇ ਪਾਪਾ ਉੱਧਰੋਂ ਫਰੂਟ ਲਈ ਜਾਂਦੇ ਆ। ਪਾਪਾ ਕਿਹੜਾ ਫਰੂਟ ਖਾਈ ਜਾਂਦਾ? ਕੀ ਕੁਛ ਕਰਵਾਇਆ ਪਾਪਾ? ਤਰਬੂਜੇ ਤੇ ਤਰਬੂਜ। ਇੱਕ ਮਿੰਟ, ਪਾਪੇ ਨੂੰ ਫਰੂਟ ਲੈ ਲੈਂਦੇ। ਤਰਬੂਜ ਮਿਲ ਗਿਆ ਹਰ ਪਾਪੇ ਨੂੰ ਹਨਾ। ਤਰਬੂਜ ਪਾਪੇ ਨੂੰ ਫਰੂਟ ਕਰਵਾ ਲਿਆ ਹੁੰਦੇ ਖਰਚਾ ਕਰਾਂ। ਤੇ ਲਓ ਜੀ, ਘਰੇ ਆ ਗਏ ਅਸੀਂ। ਤੇ ਹਰਪ ਕਹਿੰਦਾ ਮੈਂ ਸਾਰਿਆਂ ਨੂੰ ਆਦੇ ਕੱਪੜੇ ਦਿਖਾਉਣੇ ਆ। ਤੇ ਦੇਖ ਲਓ ਜੀ ਤੁਸੀਂ ਸਾਰੇ ਜਣੇ ਹਰਪ ਦੇ ਕੱਪੜੇ। ਹਰਪ ਸੂਟ ਲੈ ਕੇ ਆਇਆ, ਸੈਂਡਲ ਲੈ ਕੇ ਆਇਆ, ਚੱਪਲਾਂ ਲੈ ਕੇ ਆਇਆ। ਇੱਕ ਦਿਖਾ ਦੇ, ਆ ਦੇਖੋ ਜੀ ਹਰਪ ਦੀ ਸ਼ਰਟ। ਤੁਹਾਨੂੰ ਕਲਰ ਥੋੜਾ ਡਾਰਕ ਦਿਸਦਾ ਹੋ, ਪਰ ਇਹ ਥੋੜਾ ਜਿਹਾ ਲਾਈਟ ਕਲਰ ਹੈ। ਆ ਦੇਖੋ ਜੀ ਹਰਪ ਦੀ ਆ ਸ਼ਰਟ ਹੈ। ਪਹਿਲਾਂ ਅਸੀਂ ਨੇਵੀ ਬਲੂ ਕਲਰ ਦੀ ਕਰਾ ਲਈ ਸੀ ਸ਼ਰਟ, ਫਿਰ ਬਦਲ ਗਿਆ, ਹਰਪ ਨੇ ਆ ਕਰਾ ਲਈ। ਹਰਪ ਨੇ ਉਹ ਵੀ ਕੱਢ, ਦੂਜੇ ਕੱਪੜੇ ਵੀ ਕੱਢ ਆਵੇ ਸਾਰੇ, ਇੱਥੇ ਰੱਖ ਕੱਢ ਕੇ ਦਿਖਾ ਦੇ। ਆ ਦੇਖੋ ਜੀ, ਆ ਇਹਦੇ ਨਾਲ ਇਹਨੇ ਸ਼ਾਰਟਸ ਲੈਤੇ ਜਿਹੜੇ ਕਲਰ ਬਹੁਤ ਸੋਹਣਾ ਕੰਬੀਨੇਸ਼ਨ ਇਹਦਾ। ਐ ਸੂਟ ਬਣ ਗਿਆ ਤੇ ਹੈ ਨਹੀਂ ਸਿਰਫ ਦੇ ਪਾਉਣ ਨੂੰ ਜੀ ਕੱਪੜੇ ਆਉਣ ਜਾਣ 'ਚ। ਬੱਚੇ ਦੇ ਕੱਪੜੇ ਛੋਟੇ ਹੋਈ ਜਾਂਦੇ ਆ। ਹਰਪ ਖੁਸ਼ ਹੈ? ਹੈਪੀ ਹੈ? ਖੁਸ਼ ਹੈ? ਇੱਕ ਆ ਹਰਪ ਦੀ ਸ਼ਾਰਟਸ ਵਾਲਾ ਸੂਟ ਹੈ ਜੀ। ਇਹਦੇ ਨਾਲ ਸ਼ਰਟ ਤਾਂ ਦਿਖਾ ਦੇ। ਹਾਂ ਇਹਦੇ ਨਾਲ ਸ਼ਰਟ ਤਾਂ ਕਿਹੜੀ ਆ? ਰੈੱਡ ਕਲਰ ਦੀ ਸ਼ਰਟ। ਇਹ ਮੈਂ ਦਵਾਈ ਆ ਹਰਪ ਵਾਲੀ ਪਸੰਦ ਦੀ ਹੈ ਨਾ। ਹਰਪ ਦੇਖੋ ਇਹਦੇ ਨਾਲ ਐ ਰੈੱਡ ਕਲਰ ਦੀ ਸ਼ਰਟ ਤੇ ਸੈਂਡਲ ਤੇ ਚੱਪਲਾਂ ਤੇ ਟੋਪੀ, ਕੈਪ ਆਪਦੀ ਲੈ ਕੇ ਦਿਖਾਤੇ। ਹਾਂ ਓਏ ਸੋਹਣੀ ਲੱਗਦੀ ਹੈ ਓਏ। ਹਾਂ ਚਲਾਤੀ ਵੀਡੀਓ ਪੁੱਤ, ਤੂੰ ਦਿਖਾ। ਆ ਦੇਖ ਚੱਲੀ ਜਾਂਦੀ ਹੈ ਵੀਡੀਓ, ਆ ਦੇਖ। ਚੱਲ ਹੁਣ ਹਰ ਪਰ ਸੈਂਡਲ ਤੇ ਚੱਪਲਾਂ ਦਿਖਾਊਗਾ। ਦਿਖਾ ਸੈਂਡਲ, ਲਾਈ ਪਈ ਹੈ ਵੀਡੀਓ ਪੁੱਤ, ਆ ਦੇਖ। ਹਾਂ ਹਾਂ ਚੱਲ ਸੈਂਡਲ ਦਿਖਾ। ਆ ਦੇਖੋ ਜੀ ਹਰਪ ਦੇ ਸੈਂਡਲ। ਕਲਰ ਹਰਪ ਦੇ ਪਾਪੇ ਨੇ ਪਸੰਦ ਕੀਤਾ ਸੀ, ਯੈਲੋ ਕਲਰ। ਸੋਹਣੇ ਹੈ ਨਾ ਹਰਪ? ਚੱਲ ਚੱਪਲਾਂ ਵੀ ਦਿਖਾ ਦੇ ਹੁਣ ਆਪਦੀਆਂ। ਹਰਪ ਪੂਰਾ ਖੁਸ਼ ਅੱਜ, ਪੂਰੇ ਪੈਸੇ ਲਵਾ ਕੇ। ਇਹ ਮੈਂ ਪਾ ਦੂੰ ਆਪੇ ਡੱਬੇ 'ਚ, ਤੂੰ ਚੱਪਲਾਂ ਦਿਖਾ ਦੇ ਆਪਦੀਆਂ।
ਆ ਚੱਪਲਾਂ ਹਰਪ ਦੀਆਂ, ਆ ਹਰਪ ਦੀਆਂ ਚੱਪਲਾਂ ਜੀ। ਕਲਰ ਸੋਹਣਾ ਹਰਪ ਹੈਨਾ। ਚੱਲ ਫਿਰ ਹੁਣ ਸਾਰਿਆਂ ਦੇ ਕੱਪੜੇ ਦਿਖਾਤੇ, ਚੱਪਲਾਂ ਦਿਖਾਤੀਆਂ, ਸੈਂਡਲ ਦਿਖਾਤੇ। ਹੁਣ ਸਾਰਿਆਂ ਨੂੰ ਬਾਏ ਬਾਏ ਕਰਦੇ, ਬਾਏ ਬਾਏ ਕਰਦੇ ਸਾਰਿਆਂ ਨੂੰ। ਲਓ ਜੀ ਹੁਣ 2 ਭੁੱਖੜ ਲਾ ਕੇ ਖਾਣ। ਮੇਰੀ ਤਾਂ ਵੇਟ ਕਰ ਲਓ, ਮੈਂ ਚਾਹ ਧਰ ਕੇ ਆਈ ਆ। ਚਾਹ ਧਰ ਕੇ ਤੇਰੇ ਆ ਪਈ ਐ, ਇਹਦੇ ਚ ਖਾ ਲਈ ਤੂੰ, ਸਾਨੂੰ ਭੁੱਖ ਲੱਗੀ ਵੇਖ ਨਹੀਂ ਯਾਰ। ਹਰਪ ਮੈਨੂੰ ਰੱਖ ਦਿਓ ਇੱਕ, ਠੀਕ ਹੈ? ਦੇਖਾਂਗੇ ਜੇ ਬਚਿਆ ਤਾਂ। ਜਿਵੇਂ ਬਈ ਜੇ ਬਚਿਆ ਤਾਂ ਲੈ ਫੜ। ਤੇ ਹਰਪ ਜਿਹੜੇ ਪੇਸਟਰੀਆਂ ਲੈ ਸੀ ਉਹ ਖਾ ਲਗਾ ਕਿ ਪਈ ਆ ਇੱਕ? ਇੱਕ ਤਾਂ ਅਸੀਂ ਰਾਹ 'ਚ ਹੀ ਖਾ ਗਏ ਸੀ ਨਾ, ਭੁੱਖ ਬਹੁਤ ਲੱਗੀ ਸੀ, ਗੱਡੀ 'ਚ ਹੀ ਖਾ ਗਏ। ਹਰਪ ਕਿਵੇਂ ਆ ਇੱਧਰ? ਪੂਰੀਆਂ ਸਵਾਦ ਆ। ਸਹੀ ਆ। ਥੱਲੇ ਨਾ ਚਾਦਰ ਸਿੱਟ, ਪਲੇਟ 'ਚ ਰੱਖ ਕੇ ਖਾ। ਚੱਲ ਮੈਂ ਚਾਹ ਧਰ ਦੇ, ਮੈਂ ਚਾਹ ਲੈ ਕੇ ਆਉਣੀ ਚੰਗਾ। ਹਰਪ ਸੱਚ ਆਪਾਂ ਪੱਖਾ ਲਿਆਉਣਾ ਸੀ ਰਸੋਈ 'ਚ ਲਾਉਣ ਵਾਸਤੇ, ਉਹ ਤਾਂ ਆਪਾਂ ਭੁੱਲ ਹੀ ਗਏ ਹਨਾ। ਦੁਕਾਨ ਪਤਾ ਨਹੀਂ ਕੋਈ ਖੁੱਲੀ ਸੀ, ਮੈਨੂੰ ਪੱਖਿਆ ਖੁੱਲੀ ਸੀ, ਪੱਖਿਆਂ ਵਾਲੀ ਦੁਕਾਨਾਂ ਹਨਾ। ਲਿਆਉਣਾ ਸੀ ਪੱਖਾ ਰਸੋਈ 'ਚ ਲਾਉਣ ਨੂੰ, ਭੁੱਲ ਗਏ ਜੀ। ਕਿਚਨ 'ਚ ਪੱਖਾ ਜਿਹੜਾ ਛੱਤ ਵਾਲਾ ਲਾਉਣਾ ਗਾ, ਲਿਆ ਕੇ ਔਖਾ ਹੋ ਜਾਂਦਾ ਗਰਮੀ 'ਚ। ਉਹ ਤਾਂ ਵੈਸੇ ਪੱਖੇ ਹੈਗੇ ਮੇਰੇ ਕੋਲ ਛੋਟੀ, ਲਾ ਲੈਂਦੇ, ਪਰ ਫਿਰ ਵੀ ਮਤਲਬ ਉਹਦੀ ਥੋੜੀ ਜਿਹੀ ਘੱਟ ਹਵਾ ਆਉਂਦੀ ਹੈ। ਤੇ ਸੋਚਿਆ ਵੀ ਐਤਕੀ ਆ ਜਿਹੜਾ ਵੀ ਛੱਤ ਵਾਲਾ ਪੱਖਾ ਕਿਚਨ ਦੇ ਵਿੱਚ ਲਾ ਲਈਏ। ਤੇ ਚਲੋ ਜੀ ਫਿਰ ਹੁਣ ਘਰ ਦੇ ਕੰਮ ਧੰਦੇ ਆ। ਹੁਣ ਸਾਰਾ ਦਿਨ ਵੀ ਆ ਜਿਹੜੀ ਵੀਡੀਓ ਨਹੀਂ ਬਣਾਈ ਜਾਂਦੀ ਹੈ ਨਾ, ਕੰਮ ਛੱਡ ਕੇ, ਤੇ ਕੰਮ ਧੰਦਾ ਕਰਨਾ ਹੈ। ਤੇ ਮੈਂ ਲਿਆਈਆਂ ਕੁਛ ਆਪਣੇ ਲਈ ਸੂਟ ਤੇ ਕੁਛ ਚੁੰਨੀਆਂ ਬਹੁਤ ਹੀ ਸੋਹਣੀਆਂ ਸੋਹਣੀਆਂ। ਸੋ ਉਹ ਮੈਂ ਤੁਹਾਨੂੰ ਦਿਖਾਉਂਗੀ ਆਪਣੇ ਦੂਸਰੇ ਚੈਨਲ ਤੇ ਉਹਦੇ ਲਈ ਤੁਸੀਂ ਜਿਹੜਾ ਸੰਦੀਪ ਗਿੱਲ ਵਾਲਾ ਆਪਣਾ ਚੈਨਲ ਹੈ ਜ਼ਰੂਰ ਸਬਸਕ੍ਰਾਈਬ ਕਰੋ। ਮੈਂ ਇਸ ਵੀਡੀਓ ਦੇ ਨੀਚੇ ਜਿਹੜਾ ਡਿਸਕ੍ਰਿਪਸ਼ਨ 'ਚ ਲਿੰਕ ਵੀ ਦੇ ਦੂੰਗੀ, ਤੁਸੀਂ ਜ਼ਰੂਰ ਉਸ ਚੈਨਲ 'ਤੇ ਜਾ ਕੇ ਜਿਹੜਾ ਵਿਜ਼ਿਟ ਕਰਨਾ ਹੈ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਉੱਥੇ ਆਪਣੀਆਂ ਫੈਸ਼ਨ ਰਿਲੇਟਡ ਵੀਡੀਓਜ਼ ਹੀ ਆਉਂਦੀਆਂ ਨੇ, ਤੇ ਇਹਦੇ 'ਤੇ ਆਉਂਦੇ ਆਪਣੇ ਬਲੌਗਸ ਤੇ ਕੁਕਿੰਗ ਨਾਲ ਰਿਲੇਟਡ ਵੀਡੀਓਜ਼। ਸੋ ਤੇ ਕੱਪੜੇ ਮੈਂ ਕਿਹਾ ਚਲੋ ਧੋ ਕੇ ਸੁੱਕਣੇ ਪਾ ਦੇਗੇ, ਸੁਕਾ ਕੇ ਮਸ਼ੀਨ 'ਚ ਪਾ ਦਿਆਂਗੇ ਸੁੱਕਣੇ, ਤੇ ਫਿਰ ਸਬਜ਼ੀ ਚੀਰਦੇ ਆ। ਤੇ ਸੁਬਾਹ ਜਦੋਂ ਮੇਰਾ ਸਿਰ ਦਰਦ ਹੋਈ ਜਾਂਦਾ ਸੀਗਾ, ਤੇ ਜਦੋਂ ਮੈਂ ਮੈਡੀਸਨ ਖਾ ਲਈ ਸੀ ਆਪਦੀ, ਚਲੋ ਥੋੜ੍ਹੇ ਜਿਹੇ ਟਾਈਮ ਲਈ ਆ ਜਿਹੜਾ ਵੀ ਸਿਰ ਦਰਦ ਹਟ ਜਾਂਦਾ। ਤੇ ਮੈਂ ਫਿਰ ਰਸੋਈ ਦਾ ਜਿਹੜਾ ਕਿਚਨ ਵੀ ਸੈਲਫ ਹੈ ਸਾਫ਼ ਕਰਨ ਵਾਲੀ ਪਈ ਸੀ, ਕੁਝ ਬਰਤਨ ਵੀ ਥੋੜ੍ਹੇ ਜਿਹੇ ਸਾਫ਼ ਕਰਨ ਵਾਲੇ ਪਏ ਸੀ, ਕਿਉਂਕਿ ਮੈਂ ਜਾਂਦੀ ਨਹੀਂ ਸੀ ਸ਼ਹਿਰ। ਹਰਪ ਦੇ ਪਾਪਾ ਕਹਿੰਦੇ ਨਹੀਂ ਤੁਸੀਂ ਮੈਡੀਸਨ ਲੈ ਆਓ। ਫਿਰ ਫਟਾਫਟ ਹੀ ਹੈ ਜਿਹੜਾ ਅਸੀਂ ਤੁਰ ਗਏ ਸ਼ਹਿਰ। ਤੇ ਹੁਣ ਬਸ ਸਾਰਾ ਕੰਮ ਧੰਦਾ ਕਰਦੀ ਹਾਂ। ਤੇ ਚਲੋ ਖੜ ਜਾ ਇੱਕ ਮਿੰਟ, ਵੀਡੀਓ ਬਣ ਲੱਗੀ, ਵੀਡੀਓ ਫੋਟੋ ਖਿੱਚਦੇ ਆਪਾਂ, ਫੋਟੋ ਵੀਡੀਓ ਬਣ ਗਈ, ਕੱਟ ਹੋ ਗਿਆ।